हर पहलड़ी लाव परवीर ती कर्म दृढ़ाया बलराम जीओ। वाहिगुरु जी का खालसा, वाहिगुरु जी की फतेह। पिछले कुछ समय तो सोशल मीडिया ते फिर तो यह चर्चा शुरू हो गई है कि जेडे सिख हैं वह एक वक्री कौम नहीं, वह एक वक्रा धर्म नहीं, वह हिंदुआ का ही एक अंग हैं या हिंदुआ दे विचो आए हैं। यह जड़ी विचार है या फिर जड़ी यह तर्क करते हैं बहुत लोग, वह गुरबाणी तो गुर इतिहास तो पूरी तरह अनजाण हैं। जिहड़ा बंदा गुरबाणी पढ़िया होवे, गुर इतिहास पढ़िया होवे, ओह कदे भी इहो जिहियां गल्लां नहीं करदा। अपने विच बहुत सारे इहो जिहे सिख भी हन जिहड़े इन्हां गल्लां दे विच आ के उन्हां लोकां दी गल्लां मन रहे हन जिन्हां नूं सिखां बारे जां सिक्खी बारे कुछ भी नहीं पता। सो इह किताबचा हम हिंदू नहीं, इह भाई कान सिंह जी नाभा वल्लों लिखिया गया सी, उही असीं इत्थे पेश कर रहे हाँ। प्यारे पाठक जी, हम हिंदू नहीं पुस्तक पढ़ के आप नूं केवल यह जानना योग है कि सिख धर्म हिंदू आदिक धर्मां तो भिन्न है और सिख कौम हर कौम की तरह एक जुदी कौम है, पर यह कदे ख्याल नहीं होना चाहिए कि आप हिंदू जां धर्मियां नाल विरोध करो और उन्होंने धर्म उपर कुतर्क करो अथवा देश भाइयों नूं अपना अंग ना मन के जन्म भूमि तो शराप लो। सगो आप नूं उचित है कि सतगुरां दे इन्हां बचना पर भरोसा और अमन करदे होए कि एक पिता एक के हम बारिक और सबको मीत हम आपन कीना हम सब ना के साजन। सबस नाल पूरन प्यार करो और हर वेले सब दा हित चाहो। जिस देश दे आदमी विद्या दे तत् और दीर्घ विचार तो खाली रह के धर्म नीति और समाज आदि दे मुआमलिया दी खिचड़ी बना के परस्पर ईरखा द्वैत नाल सड़दे और लड़दे हन, ओ लोग परलोक दा सुख खो बैठदे हन और परम पिता वाहिगुरु दे पुत्र कहाउण दे अधिकार तो ही नहीं बल्कि मनुख पदवी तो भी पतित हो जांदे हन। पर विद्वान तथा प्रतापी कौमां तो गिलानी नाल वेखे जांदे हन। इस तो उल्ट जो भिन्न भिन्न धर्मी होण पर भी एक नेशन वांग मिल के रहिंदे हन और एक ही हानि लाभ नूं देश की हानि लाभ मानते हैं, वह सब दुखां दे पात्र हुंदे हन और सभ्य कौमां तो सन्मान पाउंदे हन। एक ओंकार वाहिगुरु जी की फतह। भूमिका। प्यारे खालसा जी, आप मेरे इस लेख नूं देख के अचरज होवोगे अते प्रश्न करोगे कि खालसा तां बिना संशय हिंदुआं तो भिन्न है, फिर यह लिखण दी की लोड़ सी कि हम हिंदू नहीं, और जे ऐसा लिखिया है ता नाल ही ए क्यों नहीं लिखिया कि असी मुसलमान ईसाई और बौद्ध आदि भी नहीं हैं। इस शंका दे उत्तर विच एह बेनती है कि जो सतगुरु दे पूरे विश्वासी गुरबाणी अनुसार चलते हैं और खालसा धर्म के नियमों चंगी तरह जानते हैं, उन्होंने समझाने लई मैं यह पुस्तक नहीं लिखिया। यह ग्रंथ उन्हां भाइयों नूं उपदेश देने लई है जिन्ना पुर अगे लिखिया इतिहासिक दृष्टांत घटदा है, जिसका संखेप इउं है। श्री गुरु गोबिंद सिंह जी महाराज ने एक बार एक गधे नूं शेर की खल पहना के जंगल विच छड़ दिता। सारे आदमी अते पशु उसनों शेर समझ के इतना डरन कि कोई उसके पास ना जावे और ओह गूण चक्कन दे दुख तो छुटकारा पा के मन भौंदियां खेतियां खा के मोटा हो गया और आनंदपुर के आस पास फिर के आनंद विच दिन बिताउण लगा। पर एक दिन अपने साथियों की मनोहर धुनी सुन के कुंभियार दे घर नूं उठ नठा और खुली पर जा खड़ोता। कुंभियार ने उसनूं अपना गधा पछाण के शेर की खल उत्तों उतार दिती अते गूण लद के सोटे नाल अगे कर लिया। इस दृष्टांत तो कलगीधर महाराज जी ने अपने प्यारे सिखां नूं उपदेश दिता कि हे मेरे सपुत्रो, मैं तुहानूं इस गधे की तरह केवल चिन्ह मात्र शेर नहीं बनाया, सगों गुणधारी सर्व गुण भरपूर जात पात के बंधना तो मुक्त अपनी संतान बना के श्री साहिब कौर की गोदी पाया है।
ਹੁਣ ਤੁਸੀਂ ਅਗਿਆਨ ਦੇ ਵੱਸ ਹੋ ਕੇ ਇਸ ਗਧੇ ਦੀ ਤਰ੍ਹਾਂ ਪੁਰਾਣੀ ਜਾਤ ਪਾਤ ਵਿੱਚ ਨਾ ਜਾ ਵੜਨਾ। ਜੇ ਮੇਰੇ ਉਪਦੇਸ਼ ਨੂੰ ਭੁਲਾ ਕੇ ਪਵਿੱਤਰ ਖਾਲਸਾ ਧਰਮ ਤਿਆਗ ਕੇ ਉਹਨਾਂ ਜਾਤਾਂ ਵਿੱਚ ਹੀ ਜਾ ਵੜੋਗੇ ਜਿਨ੍ਹਾਂ ਤੋਂ ਮੈਂ ਤੁਹਾਨੂੰ ਕੱਢਿਆ ਹੈ, ਤਾਂ ਇਸ ਗਧੇ ਜਿਹੀ ਦਸ਼ਾ ਹੋ ਔਰਤ ਸਾਡੀ ਧਰਮ ਨਿਸ਼ਠਾ ਤੇ ਸੂਰਵੀਰਤਾ ਸਭ ਜਾਂਦੀ ਰਹੋ। ਸਤਿਗੁਰ ਦੇ ਇਸ ਉਪਦੇਸ਼ ਤੋਂ ਬੇਮੁਖ ਹੁਣ ਸਾਡੇ ਵਿੱਚ ਬਹੁਤ ਭਾਈ ਐਸੇ ਹਨ ਜੋ ਆਪਣੇ ਆਪ ਨੂੰ ਸਿੰਘ ਹੋ ਕੇ ਵੀ ਹਿੰਦੂ ਧਰਮ ਹੀ ਮੰਨਦੇ ਹਨ ਔਰ ਗੁਰਬਾਣੀ ਅਨੁਸਾਰ ਚੱਲਣੇ ਅਤੇ ਸਿੱਖ ਧਰਮ ਨੂੰ ਹਿੰਦੂ ਧਰਮ ਤੋਂ ਜੁਦਾ ਅਰ ਸ਼੍ਰੋਮਣੀ ਮੰਨਣ ਤੇ ਕਹਿਣ ਵਿੱਚ ਹਾਨੀ ਜਾਣਦੇ ਹਨ। ਜਿਸ ਦਾ ਕਾਰਨ ਇਹ ਹੈ ਕਿ ਉਹਨਾਂ ਨੇ ਆਪਣੇ ਧਰਮ ਪੁਸਤਕਾਂ ਦਾ ਵਿਚਾਰ ਨਹੀਂ ਕੀਤਾ ਔਰ ਨਾ ਪੁਰਾਣੇ ਇਤਿਹਾਸ ਦੇਖੇ ਹਨ, ਕੇਵਲ ਅਨੁਮਤਾ ਦੀਆਂ ਪੋਥੀਆਂ ਔਰ ਸਵਾਰਥੀ ਪਰਪੰਚੀਆਂ ਦੀ ਸਿੱਖਿਆ ਸੁਣਨ ਵਿੱਚ ਉਮਰ ਬਿਤਾਈ ਹੈ। ਪਰ ਸ਼ੋਕ ਇਹ ਹੈ ਐਸੇ ਭਾਈਆਂ ਉੱਪਰ ਜੋ ਪਰਮ ਪੂਜਨੀਕ ਪਿਤਾ ਦੇ ਉਪਕਾਰਾਂ ਨੂੰ ਭੁਲਾ ਕੇ ਜਿਸਨੇ ਨੀਚੋ ਊਚ ਕੀਤਾ, ਕੰਗਾਲੋ ਰਾਜੇ ਬਣਾਇਆ, ਗਿੱਦੜੋ ਸ਼ੇਰ ਔਰ ਚਿੜੀਆਂ ਤੋਂ ਬਾਜ ਤੁੜਾਏ, ਗੁਰਮਤ ਵਿਰੋਧੀਆਂ ਦੇ ਪਿੱਛੇ ਲੱਗ ਕੇ ਪਾਖੰਡ ਜਾਲ ਵਿੱਚ ਫਸ ਕੇ ਆਪਣਾ ਮਨੁੱਖ ਜਨਮ ਹਾਰਦੇ ਹੋਏ ਖਾਲਸਾ ਧਰਮ ਤੋਂ ਪਤਿਤ ਹੋ ਰਹੇ ਹਨ। ਕੇਵਲ ਹਿੰਦੂ ਧਰਮ ਤੋਂ ਹੀ ਖਾਲਸੇ ਦੀ ਭਿੰਨਤਾ ਇਸ ਪੁਸਤਕ ਵਿੱਚ ਇਸ ਵਾਸਤੇ ਲਿਖੀ ਹੈ ਕਿ ਹੋਰਨਾਂ ਧਰਮਾਂ ਤੋਂ ਪਹਿਲਾਂ ਹੀ ਸਾਡੇ ਭਾਈ ਆਪਣੇ ਆਪ ਨੂੰ ਜੁਦਾ ਸਮਝਦੇ ਹਨ, ਪਰ ਅਗਿਆਨ ਕਰਕੇ ਖਾਲਸੇ ਨੂੰ ਹਿੰਦੂ ਅਥਵਾ ਹਿੰਦੂਆਂ ਦਾ ਹੀ ਇੱਕ ਫਿਰਕਾ ਖਿਆਲ ਕਰਦੇ ਹਨ। ਮੈਂ ਨਿਸ਼ਚਾ ਕਰਦਾ ਹਾਂ ਕਿ ਮੇਰੇ ਭੁੱਲੇ ਹੋਏ ਭਾਈ ਇਸ ਗ੍ਰੰਥ ਨੂੰ ਪੜ੍ਹ ਕੇ ਆਪਣੇ ਧਰਮ ਅਨੁਸਾਰ ਚੱਲਣਗੇ ਔਰ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਅਤੇ ਦਸਵੇਂ ਪਾਤਸ਼ਾਹ ਦਾ ਪੁੱਤਰ ਸਮਝ ਕੇ ਖਾਲਸਾ ਬਣਨਗੇ ਔਰ ਭਰੋਸਾ ਕਰਨਗੇ ਕਿ ਹਮ ਹਿੰਦੂ ਨਹੀਂ। ਫੁੱਟ ਨੋਟ ਦੇ ਵਿੱਚ ਥੱਲੇ ਲਿਖਿਆ ਹੈ, ਇੱਕ ਨੰਬਰ ਪਾ ਕੇ, ਤਬ ਸਤਿਗੁਰ ਸਭ ਹੂਨ ਸੁਣਾਇਓ, ਇਹੋ ਦ੍ਰਿਸ਼ਟਾਂਤ ਤੁਮੇ ਦਿਖਰਾਇਓ, ਜਾਤ ਪਾਤ ਮਹਿ ਰਾਸ ਸਭ ਜੈਸੇ, ਬਸੀ ਕੁਲਾਲ ਲਾਜ ਮਹਿ ਤੈਸੇ, ਤਿਸਤੇ ਸਤਿਗੁਰੂ ਲਏ ਨਿਕਾਸ, ਬਖਸ਼ੇ ਸਕਲ ਪਦਾਰਥ ਪਾਸ, ਸ਼੍ਰੀ ਅਸਤੁਜ ਕੋ ਦੇ ਕਰ ਬਾਣਾ, ਸਭ ਤੇ ਉੱਚੇ ਕਰੇ ਸਤਾਣਾ, ਪੁੰਨ ਕੁਲਾਲ ਕੇ ਪਰ ਵਿਸ਼ਿਓ ਜਾਈ, ਲਾਦ ਲੂ ਲਾਦ ਗੂਣ ਕੋ ਲਸ਼ਟ ਲਗਾਈ, ਤਿਮ ਹੋਏ ਸਿੰਘ ਜਾਤ ਮੈਂ ਪਰੈ, ਤਜਹ ਸਸ਼ਤਰ ਭੈ ਕੋਏ ਨਾ ਧਰੈ, ਯਾ ਤੇ ਸ਼੍ਰੀ ਅਕਾਲ ਕੋ ਬਾਨਾ, ਦੇ ਮੈਂ ਕੀਨੇ ਸਿੰਘ ਸਮਾਨਾ, ਇਸਕੋ ਧਰੇ ਸਦਾ ਸੁਖ ਹੋਈ, ਤਿਆਗੇ ਦੋਨੋ ਲੋਕ ਨਾ ਢੋਈ। ਹਮ ਹਿੰਦੂ ਨਹੀਂ ਪੁਸਤਕ ਦੇ ਛੱਪਣ ਪਰ ਅਗਿਆਨੀ ਸਿੱਖਾਂ ਔਰ ਸਵਾਰਥੀ ਹਿੰਦੂ ਭਾਈਆਂ ਨੇ ਬੜਾ ਰੌਲਾ ਮਚਾਇਆ ਔਰ ਉਪਦਰਵ ਕੀਤੇ। ਇੱਕ ਦੋ ਸ਼ਰਾਰਤੀਆਂ ਨੇ ਆਪਣੇ ਆਪ ਨੂੰ ਖੁਫੀਆ ਪੁਲਿਸ ਦਾ ਅਫਸਰ ਪ੍ਰਸਿੱਧ ਕਰਕੇ ਗੁਰਪੁਰ ਨਿਵਾਸੀ ਮਹਾਰਾਜਾ ਸਾਹਿਬ ਨਾਭਾ ਪਾਸ ਇਸ ਮਜ਼ਮੂਨ ਦੀ ਚਿੱਠੀ ਭੇਜ ਕੇ ਆਪਣਾ ਮਨੋਰਥ ਸਿੱਧ ਕੀਤਾ। ਹਮ ਹਿੰਦੂ ਨਹੀਂ ਕਿਤਾਬ ਜੋ ਕਿ ਗੁਮਨਾਮ ਹੈ ਔਰ ਸਿੱਖ ਵੋ ਹਿੰਦੂਆਂ ਮੇਂ ਫਸਾਦ ਡਾਲਨੇ ਵਾਲੀ ਹੈ, ਉਸਕੀ ਤਹਿਕੀਕਾਤ ਕੇ ਲੀਏ ਗਵਰਨਮੈਂਟ ਨੇ ਮੁਝੇ ਮੁਕਰਰ ਕੀਆ ਹੈ ਔਰ ਗਵਰਨਮੈਂਟ ਕੋ ਇਸਕਾ ਬਹੁਤ ਖਿਆਲ ਹੋ ਰਹਾ ਹੈ, ਮੁਸੰਨਿਫ ਕਾ ਪਤਾ ਲਗਨੇ ਪਰ ਸਰਕਾਰ ਸਖ਼ਤ ਸਜ਼ਾ ਦੇਗੀ, ਮੈਨੇ ਸਾਰੇ ਪੰਜਾਬ ਕਾ ਦੌਰਾ ਕੀਆ ਹੈ ਔਰ ਖੁਫੀਆ ਤਹਿਕੀਕਾਤ ਸੇ ਮੁਸੰਨਿਫ ਕਾ ਪਤਾ ਲਗਾ ਲਿਆ ਹੈ, ਮੈਂ ਨਾਮ ਵੀ ਜ਼ਾਹਰ ਕਰ ਦੇਤਾ ਹੂੰ, ਇਸ ਕਿਤਾਬ ਕੇ ਬਣਾਨੇ ਵਾਲਾ ਕਾਹਨ ਸਿੰਘ ਹੈ, ਬਿਹਤਰ ਹੋਗਾ ਅਗਰ ਮੇਰੀ ਰਿਪੋਰਟ ਗਵਰਨਮੈਂਟ ਮੇਂ ਪਹੁੰਚਨੇ ਸੇ ਪਹਿਲੇ ਮੁਸੰਨਿਫ ਕੋ ਰਿਆਸਤ ਸੇ ਸਜ਼ਾ ਤਜਵੀਜ਼ ਕੀ ਜਾਏ। ਕਈ ਪ੍ਰੇਮੀਆਂ ਨੇ ਇਹ ਪ੍ਰਗਟ ਕੀਤਾ ਕਿ ਹਮ ਹਿੰਦੂ ਨਹੀਂ ਰਸਾਲਾ ਕਾਨੂੰਨ ਵਿਰੁੱਧ ਦਿਲ ਦਿਖਾਉਣ ਵਾਲੇ ਲੇਖਾਂ ਨਾਲ ਭਰਪੂਰ ਹੈ, ਜਿਸ ਪਰ ਹੇਠ ਲਿਖੀ HAB ਰੈਗੀਟਨ ਸਾਹਿਬ ਦੀ ਕਾਨੂੰਨੀ ਰਾਏ ਲੈਣੀ ਪਈ। ਮੈਂ ਹਮ ਹਿੰਦੂ ਨਹੀਂ ਰਸਾਲੇ ਦਾ ਅੰਗਰੇਜ਼ੀ ਤਰਜਮਾਨ ਪੜ੍ਹਿਆ। ਇਹ ਰਸਾਲਾ ਇੱਕ ਸਿਰੇ ਤੋਂ ਦੂਜੇ ਸਿਰੇ ਤਾਈਂ ਮਜ਼ਬੀ ਹੈ ਔਰ ਇਸ ਤਰੀਕੇ ਨਾਲ ਲਿਖਿਆ ਗਿਆ ਹੈ ਕਿ ਕਿਸੇ ਤਰ੍ਹਾਂ ਵੀ ਕਿਸੇ ਦਾ ਦਿਲ ਨਹੀਂ ਦੁੱਖ ਸਕਦਾ। ਇਸ ਵਿੱਚ ਹਿੰਦੂ ਧਰਮ ਦਾ ਜ਼ਿਕਰ ਅਜਿਹੇ ਢੰਗ ਨਾਲ ਕੀਤਾ ਗਿਆ ਹੈ ਕਿ ਥੋੜ੍ਹੀ ਜਿਹੀ ਵੀ ਬੇਅਦਬੀ ਨਹੀਂ ਪਾਈ ਜਾਂਦੀ। ਮੈਂ ਨਹੀਂ ਸਮਝਦਾ ਕਿ ਕੋਈ ਕਿਸ ਤਰ੍ਹਾਂ ਆਖ ਸਕਦਾ ਹੈ ਕਿ ਰਸਾਲਾ ਬਣਾਉਣ ਵਾਲੇ ਦੇ ਖਿਆਲਾਤ ਕਿਸੇ ਦਾ ਦਿਲ ਦਿਖਾਉਣ ਵਾਲੇ ਹਨ। ਮੈਂ ਆਪਣੇ ਰਾਏ ਇਸ ਰਸਾਲੇ ਬਾਬਤ ਪ੍ਰਗਟ ਕਰਦਾ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਕਾਨੂੰਨੀ ਇਤਰਾਜ਼ ਇਸ ਕਿਤਾਬ ਬਾਬਤ ਨਹੀਂ ਕਿਹਾ ਜਾ ਸਕਦਾ। ਦੋ ਚਾਰ ਹਿੰਦੂ ਸੱਜਣਾਂ ਨੇ ਅੰਗਰੇਜ਼ੀ ਸਾਖੀ ਔਰ ਛੱਕੇ ਆਦਿਕ ਦੇ ਪ੍ਰਮਾਣ ਦੇ ਕੇ ਇਸ ਰਸਾਲੇ ਦਾ ਖੰਡਨ ਲਿਖਿਆ, ਜਿਨ੍ਹਾਂ ਸਭਨਾਂ ਲਈ ਤੀਜੀ ਐਡੀਸ਼ਨ ਵਿੱਚ ਖੰਡਨ ਕੀਤਾ ਗਿਆ ਹੈ। ਗੁਰਮਤ ਸੁਧਾਰਕ ਦੀ ਭੂਮਿਕਾ ਵਿੱਚ ਇਹ ਗੱਲ ਸਾਫ ਦੱਸੀ ਗਈ ਹੈ ਕਿ ਸਾਖੀ ਇਤਿਹਾਸ ਆਦਿ ਉਹੀ ਪੁਸਤਕ ਪ੍ਰਵਾਨ ਹਨ ਜੋ ਗੁਰਬਾਣੀ ਦੇ ਵਿਰੁੱਧ ਨਾ ਹੋਣ। ਜਿਸ ਪੁਸਤਕ ਵਿੱਚ ਜੋ ਲੇਖ ਗੁਰਮਤ ਅਨੁਸਾਰ ਹੈ ਉਹ ਮੰਨਣੇ ਲਾਇਕ ਹਨ ਔਰ ਜੋ ਲੇਖ ਗੁਰਮਤ ਵਿਰੁੱਧ ਹੈ
ਉਹ ਤਿਆਗਣੇ ਯੋਗ ਹਨ। ਪਰ ਇੱਥੇ ਵੀ ਸੰਖੇਪ ਨਾਲ ਪਾਠਕਾਂ ਨੂੰ ਦੋ ਚਾਰ ਉਦਾਹਰਣਾਂ ਦੇ ਕੇ ਸਮਝਾਉਂਦੇ ਹਾਂ। ਪਹਿਲਾ, ਸਿੰਘ ਸੁਰਯੋਧਿਆ ਵਿੱਚ ਲਿਖਿਆ ਹੈ ਕਿ ਗੁਰੂ ਦਾ ਸਿੱਖ ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ। ਇਹ ਮੰਤਰ ਪੜ੍ਹ ਕੇ ਚੰਦਰਮਾ ਔਰ ਸੂਰਿਆ ਨੂੰ ਮੱਥਾ ਟੇਕੇ। ਪਹਿਲਾਂ ਤਾਂ ਇਹਨਾਂ ਜਾਪ ਦੀਆਂ ਤੁਕਾਂ ਦਾ ਅਰਥ ਇਹ ਹੈ ਕਿ ਵਾਹਿਗੁਰੂ ਚੰਦਰਮਾ ਅਤੇ ਸੂਰਜ ਦਾ ਵੀ ਪ੍ਰਕਾਸ਼ਕ ਹੈ, ਉਸ ਨੂੰ ਨਮਸਕਾਰ ਹੈ। ਦੂਜੇ, ਗੁਰਮਤਿ ਵਿੱਚ ਚੰਦਰਮਾ ਅਤੇ ਸੂਰਿਆ ਦੇ ਪੂਜਨ ਦਾ ਨਿਸ਼ੇਧ ਹੈ, ਯਥਾ ਪਰਮ ਤਤ ਕੋ ਜਿੰਨਾ ਪਹਿਚਾਨਾ, ਤਿਨਕਲ ਈਸਰ ਤਿਨ ਕਹੁ ਮਾਨਾ, ਕੇਤੇ ਸੂਰ ਚੰਦ ਕਹੁ ਮਾਨੈ, ਅਗਨ ਹੋਤਰ ਕਈ ਪਵਨ ਪਰਮਾਨੈ। ਕੋਈ ਪੂਜੇ ਚੰਦਰ ਸੂਰ, ਕੋਈ ਧਰਤ ਆਕਾਸ ਮਨਾਵੈ, ਫੋਕਟ ਧਰਮੀ ਭਰਮ ਭੁਲਾਵੈ, ਈਦੋ ਆਲਮ ਜਰਾਏ ਅਜ ਨੀਰੇ ਉਸਤ, ਮਹਿਰੋ ਮਹਾ ਮਸ਼ ਅਲਕਸ਼ੇ ਮਜਦੂਰ ਉਸਤ। ਔਰ ਲਿਖਿਆ ਹੈ, ਅੰਮ੍ਰਿਤ ਛੱਕ ਕੇ ਵਰਨ ਔਰ ਜਾਤੀ ਕੀ ਰੀਤੀ ਨਾ ਤਿਆਗੋ, ਭਾਵੇਂ ਗੁਰਮਤ ਇਸ ਤੋਂ ਪਰਮ ਵਿਰੁੱਧ ਹੈ। ਤੀਜਾ, ਗੁਰਪਿਲਾਸ ਵਿੱਚ ਲਿਖਿਆ ਹੈ ਕਿ ਦੁਖਿਤ ਪ੍ਰਿਥਵੀ ਗਊ ਬਣ ਕੇ ਬ੍ਰਹਮਾ ਨੂੰ ਨਾਲ ਲੈ ਕੇ ਅਕਾਲ ਪੁਰਖ ਪਾਸ ਗਈ। ਉਸਦੀ ਬੇਨਤੀ ਪਰ ਅਕਾਲ ਨੇ ਛੇਵੇਂ ਗੁਰੂ ਦਾ ਰੂਪ ਧਾਰਿਆ ਔਰ ਜਨਮ ਸਮੇਂ ਗੁਰੂ ਹਰਗੋਬਿੰਦ ਜੀ ਚਤੁਰਭੁਜ ਸੇ। ਪਹਿਲੇ ਤਾਂ ਇਸ ਕਥਾ ਲਿਖਣ ਵਾਲੇ ਨੇ ਗੁਰਮਤ ਵਿਰੁੱਧ ਅਕਾਲ ਨੂੰ ਜਨਮ ਮਰਨ ਵਾਲਾ ਅਤੇ ਚੋਬਾਹੂ ਸਾਬਤ ਕੀਤਾ। ਦੂਜੇ, 50 ਸਤਿਗੁਰਾਂ ਦੀ ਨਿੰਦਾ ਕੀਤੀ ਕਿਉਂਕਿ ਉਹਨਾਂ ਦੇ ਉਪਦੇਸ਼ਾਂ ਕਰਕੇ ਪ੍ਰਿਥਵੀ ਦਾ ਭਾਰ ਦੂਰ ਨਹੀਂ ਹੋਇਆ ਸੀ। ਇਸੇ ਪੋਥੀ ਵਿੱਚ ਲਿਖਿਆ ਹੈ ਕਿ ਗੁਰੂ ਅਰਜਨ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਪਰ ਸਿਆਪਾ ਹੋਇਆ ਔਰ ਗੁਰੂ ਸਾਹਿਬ ਬਹੁਤ ਰੋਏ। ਭਾਵੇਂ ਗੁਰੂ ਦੇ ਮਤ ਵਿੱਚ ਐਸੇ ਕਰਮ ਬਹੁਤ ਹੀ ਨਿੰਦਤ ਕਥਨ ਕੀਤੇ ਹਨ, ਯਥਾ ਰੋਵਣ ਵਾਲੇ ਜੇਤੜੇ ਸਭ ਬੰਨ ਹੈ ਪੰਡ ਪਰਾਲ, ਉਹੀ ਉਹੀ ਕਿਆ ਕਰੋ ਹੈ ਹੋਸੀ ਸੋਈ, ਤੁਮ ਰੋਵ ਹੋ ਗਏ ਉਸ ਨੂੰ ਤੁਮ ਕਹੋ ਕੌਣ ਰੋਈ, ਧੰਦਾ ਪਿਟ ਹੋ ਭਾਈ ਹੋ ਤੁਮ ਕੂੜ ਕਮਾਵ ਹੋ, ਉਹ ਸੁਣੀ ਕਤ ਹੀ ਤੁਮ ਲੋਕ ਸੁਣਾਵ ਹੋ, ਰੋਵਣ ਸਗਲ ਵਿਕਾਰੋ ਗਾਫਲ ਸੰਸਾਰੋ ਮਾਇਆ ਕਾਰਣ ਰੋਵੈ, ਚੰਗਾ ਮੰਦਾ ਕਿਚ ਸੂਝੈ ਨਾਹੀ ਇਹੋ ਤਨ ਏ ਵੈ ਖੋਵੈ, ਜੋ ਹਮ ਕੋ ਰੋ ਵਹਿਗਾ ਕੋਈ ਈਤ ਊਤ ਤਾਂ ਕੋ ਦੁਖ ਹੋਈ, ਕੀਰਤਨ ਕਥਾ ਸੁਗਾਵ ਹੋ ਬਾਨੀ ਇਹ ਮੋਲ ਸਿਖਿਆ ਸੁਨ ਹੋ ਕਾਨੀ, ਤਜੈ ਸੋਕ ਸਭ ਆਨੰਦ ਬੜਾਏ ਨਹਿ ਪੀਟਹਿ ਤ੍ਰਿਯ ਮਿਲ ਸਮੁਦਾਏ, ਪੜੈ ਸ਼ਬਦ ਕੀਰਤਨ ਕੋ ਕਰੈ ਸੁਨੈ ਬੈਠ ਵੈ ਰਾਗ ਸੋ ਧਰੈ। ਐਸਾ ਹੀ ਬਿਨਾਂ ਵਿਚਾਰੇ ਜੋ ਹੋਰ ਲੇਖ ਅਗਿਆਨੀਆਂ ਨੇ ਪੁਸਤਕਾਂ ਵਿੱਚ ਲਿਖੇ ਉਹ ਆਦਰਯੋਗ ਨਹੀਂ, ਯਥਾ ਗੁਰੂ ਨਾਨਕ ਸਾਹਿਬ ਕੀੜ ਨਗਰ ਵਿੱਚ ਗਏ, ਉੱਥੇ ਕੀੜਿਆਂ ਦਾ ਹੀ ਰਾਜ ਸੀ, ਉਹਨਾਂ ਪਰ ਥਾਏ ਗੁਰੂ ਸਾਹਿਬ ਨੇ ਸ਼ਬਦ ਉਚਾਰਿਆ, ਕੀੜਾ ਥਾਪ ਦੇ ਪਾਤਸ਼ਾਹੀ ਲਸਕਰ ਕਰੇ ਸਵਾਹਾ। ਤੋਂ ਸਿੱਖਾਂ ਨੇ ਕੁੰਭ ਮੇਲੇ ਦਾ ਮਹਾਤਮ ਪੁੱਛਿਆ ਤਾਂ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ, ਕੁੰਭੇ ਬਦਾ ਜਲ ਰਹਿ ਜਲ ਬਿਨ ਕੁੰਭ ਨਾ ਹੋਏ। ਗੁਰੂ ਸਾਹਿਬ ਨੇ ਆਸਾ ਦੇਸ਼ ਵਿੱਚ ਸੇਖ ਫਰੀਦ ਨਾਲ ਮੁਲਾਕਾਤ ਕੀਤੀ ਔਰ ਆਸਾ ਰਾਗ ਵਿੱਚ ਬਾਣੀ ਉਚਾਰੀ ਔਰ ਧਨਾਸਰੀ ਦੇਸ਼ ਵਿੱਚ ਧਨਾਸਰੀ ਰਾਗ ਉਚਾਰਨ ਕੀਤਾ। ਛੇਵੇਂ ਗੁਰੂ ਭੂਤ ਔਰ ਭੂਤਨੀਆਂ ਭੇਜ ਕੇ ਦੇਸ਼ ਦਸ਼ਾਂਤਰਾਂ ਤੋਂ ਖ਼ਬਰ ਮੰਗਵਾਇਆ ਕਰਦੇ ਸੇ। ਦਸਵੇਂ ਗੁਰੂ ਸਾਹਿਬ ਕ੍ਰਿਸ਼ਨ ਦੀ ਤਰ੍ਹਾਂ ਪਾਣੀ ਭਰਨ ਆਈਆਂ ਇਸਤਰੀਆਂ ਦੇ ਘੜੇ ਭਰਨ ਦਿੰਦੇ ਸੇ ਔਰ ਗੁਆਂਢੀਆਂ ਦਾ ਮੱਖਣ ਚੁਰਾ ਕੇ ਖਾ ਜਾਂਦੇ ਸੇ। ਸ਼ਹੀਦਾਂ ਦੀ ਉਤਪਤੀ ਪਾਂਡਵਾਂ ਵੇਲੇ ਹੋਈ ਔਰ ਮੁਗਲ ਬ੍ਰਾਹਮਣਾਂ ਦੀ ਔਲਾਦ ਹੈ। ਇਤਿਹਾਸਿਕ ਬਹੁਤ ਲੇਖ ਹਨ ਜਿਨ੍ਹਾਂ ਦੇ ਇੱਥੇ ਲਿਖਣ ਕਰਕੇ ਵਿਸਥਾਰ ਹੁੰਦਾ ਹੈ। ਕਬੀਰ ਜੀ ਔਰ ਭਾਈ ਮਨੀ ਸਿੰਘ ਜੀ ਦੇ ਕਥਨ ਅਨੁਸਾਰ ਗੁਰਮੁਖਾਂ ਨੂੰ ਚਾਹੀਏ ਕਿ ਮੱਖਣ ਨੂੰ ਗ੍ਰਹਿਣ ਕਰਕੇ ਛਾਛ ਦਾ ਤਿਆਗ ਕਰ ਦੇਣ। ਸਿਧਾਂਤ ਇਹ ਹੈ ਕਿ ਜੋ ਪ੍ਰਮਾਣ ਗੁਰਬਾਣੀ ਸੰਮਤ ਹੈ ਉਹੀ ਮੰਨਣ ਯੋਗ ਹੈ ਔਰ ਜੋ ਵਿਰੁੱਧ ਹੈ ਉਸਦਾ ਸਰਬਵਾ ਤਿਆਗ ਹੈ। ਜੋ ਲੋਕ ਅਪ੍ਰਮਾਣ ਪ੍ਰਮਾਣਾਂ ਨਾਲ ਸਿੱਖਾਂ ਨੂੰ ਹਿੰਦੂ ਸਿੱਧ ਕਰਨ ਦਾ ਯਤਨ ਕਰਦੇ ਹਨ ਉਹ ਆਪਣੀ ਮਿਹਨਤ ਹੀ ਨਹੀਂ ਗਵਾਉਂਦੇ ਸਗੋਂ ਆਪਣੀ ਅਗਿਆਨਤਾ ਅਥਵਾ ਸਵਾਰਥ ਭਰੀ ਕੁਟਿਲਤਾ ਪ੍ਰਸਿੱਧ ਕਰਕੇ ਹਾਸੀ ਅਤੇ ਘ੍ਰਿਣਾ ਦੇ ਯੋਗ ਹੁੰਦੇ ਹਨ। ਇਸ ਪੁਸਤਕ ਅਥਵਾ ਸਵਾਲ ਪਰ ਜੋ ਪੰਥ ਦੀ ਸੰਮਤੀ ਹੈ ਇੱਥੇ ਉਸਦਾ ਪ੍ਰਗਟ ਕਰ ਦੇਣਾ ਵੀ ਜ਼ਰੂਰੀ ਹੈ, ਜਿਸ ਤੋਂ ਸਭ ਨੂੰ ਪ੍ਰਤੀਤ ਹੋ ਜਾਵੇ ਕਿ ਕੌਮ ਦੇ ਮੁਖੀਏ ਪ੍ਰੇਮੀਆਂ ਦੀ ਇਸ ਵਿਸ਼ੇ ਤੇ ਕੀ ਰਾਏ ਹੈ। ਨੰਬਰ 1, ਚਿੱਠੀ ਹਜ਼ੂਰ ਸਾਹਿਬ ਅਬਚਲ ਨਗਰ ਦੀ। 1, ਓਅੰਕਾਰ ਵਾਹਿਗੁਰੂ ਜੀ ਕੀ ਫਤਿਹ, ਦੋਹਰਾ ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ, ਜਗਮਗ ਜੋਤ ਬਿਰਾਜਹੀ ਅਬਚਲ ਨਗਰ ਅਪਾਰ। ਸਰਬ ਗੁਣ ਨਿਧਾਨ ਪ੍ਰੇਮੀ ਪਿਆਰੇ ਸਿੰਘ ਸਾਹਿਬ ਕਾਹਨ ਸਿੰਘ ਜੀ
ਹੋਰ ਸਰਬੱਤ ਖਾਲਸਾ ਜੀ ਕੋ ਲਿਖਤਮ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਜੀ ਸੇ ਪੁਜਾਰੀ ਮਾਨ ਸਿੰਘ ਨੇ, ਪੁਜਾਰੀ ਨਾਰਾਇਣ ਸਿੰਘ ਨੇ, ਹੋਰ ਸਰਬੱਤ ਨੇ ਵਾਹਿਗੁਰੂ ਜੀ ਕੀ ਫਤਿਹ ਬੋਲੀ ਹੈ। ਬੁਲਾਵਣੀ ਜੀ, ਆਪ ਕੀ ਸੁੱਖ ਸਤਿਗੁਰੂ ਪਾਸੋਂ ਚਾਹਤੇ ਹੈ ਜੀ। ਆਪਨੇ ਜੋ ਹਮ ਹਿੰਦੂ ਨਹੀਂ ਪੁਸਤਕ ਰਵਾਨਾ ਕੀਆ ਸੋ ਪਹੁੰਚਾ। ਬੇਸ਼ੱਕ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਤੀਸਰਾ ਹਿੰਦੂ ਮੁਸਲਮਾਨ ਸੇ ਅਲਹਿਦਾ ਰਚ ਕਰ ਜਾਰੀ ਕੀਆ ਹੈ ਔਰ ਤਮਾਮ ਪੰਥ ਕੋ ਚਾਹੀਏ ਕਿ ਦਸਵੇਂ ਪਾਤਸ਼ਾਹ ਕੇ ਉੱਪਰ ਹੀ ਭਰੋਸਾ ਰੱਖੇ, ਸਿਵਾਏ ਉਨਕੇ ਔਰ ਕਿਸੀ ਕੋ ਮਦਦਗਾਰ ਨਾ ਸਮਝੇ। ਖਾਲਸਾ ਪੰਥ ਸੂਰਜ ਕੇ ਸਮਾਨ ਪ੍ਰਕਾਸ਼ ਹੋ ਰਿਹਾ ਹੈ। ਕੁਰੀਤੀਏ ਅਗਰ ਸੂਰਜ ਕੋ ਤੇਜ ਕੋ ਰੋਕਣਾ ਚਾਹੇ ਤੋ ਰੋਕ ਨਹੀਂ ਸਕਤੇ, ਵੋ ਹਮੇਸ਼ਾ ਪ੍ਰਕਾਸ਼ ਰੂਪ ਹੀ ਰਹੇਗਾ। ਮਿਤੀ ਚੇਤ ਸੁਦੀ ਸੱਤ ਸੰਮਤ 1955 ਨੰਬਰ 2 ਹੁਕਮਨਾਮਾ ਤਖ਼ਤ ਕੇਸਗੜ੍ਹ ਸਾਹਿਬ ਦਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਭਾਈ ਕਾਨ ਸਿੰਘ ਜੀ, ਵਾਹਿਗੁਰੂ ਜੀ ਕੀ ਫਤਿਹ ਹੈ। ਤਖ਼ਤ ਕੇਸਗੜ੍ਹ ਸਾਹਿਬ ਕੀ ਰਾਏ ਹੈ ਕਿ ਖਾਲਸਾ ਹਿੰਦੂ ਔਰ ਮੁਸਲਮਾਨੋ ਸੇ ਤੀਸਰਾ ਮਜ਼ਹਬ ਗੁਰੂ ਸਾਹਿਬ ਨੇ ਬਣਾਇਆ ਹੈ, ਜਿਸਕਾ ਪ੍ਰਮਾਣ ਸ਼੍ਰੀ ਗੁਰੂ ਸਾਹਿਬ ਜੀ ਕੀ ਬਾਣੀ ਸੇ ਔਰ ਗੁਰਬਿਲਾਸ ਪੰਥ ਪ੍ਰਕਾਸ਼ ਆਦਿ ਪੁਸਤਕੋ ਸੇ ਮਿਲਤਾ ਹੈ। ਤਾਰੀਖ ਵੈਸਾਖ 6 ਸਾਲ ਨਾਨਕਸ਼ਾਹੀ 430 ਓਅੰਕਾਰ ਨੇ ਸਮੇਤ 17-9 ਹੈ। ਨੰਬਰ 3 ਹੁਕਮਨਾਮਾ ਦਮਦਮੇ ਸਾਹਿਬ ਦਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਸ਼੍ਰੀ ਸਤਿਗੁਰੂ ਜੀ ਕੇ ਪਿਆਰੇ, ਸ਼੍ਰੀ ਸਤਿਗੁਰੂ ਜੀ ਕੇ ਸਵਾਰੇ, ਸ਼੍ਰੀ ਸਤਿਗੁਰੂ ਜੀ ਕੇ ਸਾਜੇ, ਸ਼੍ਰੀ ਸਤਿਗੁਰੂ ਜੀ ਕੇ ਨਿਵਾਜੇ, ਪਰ ਉਪਕਾਰੀ ਸਨਮੁਖ ਦਰਬਾਰੀ, ਗੁਰਬਾਣੀ ਕੇ ਹਿਤਕਾਰੀ, ਨਿਰਮਲ ਬੁੱਧ ਬਚਨ ਕੇ ਸ਼ੁੱਧ, ਗੁਰੂ ਸਿੰਘੋ ਕੇ ਪਿਆਰੇ, ਸ਼੍ਰੀ ਸਰਬ ਉਪਮਾ ਯੋਗ ਸਿੰਘ ਸਾਹਿਬ ਕਾਂ ਸਿੰਘ ਜੀ ਕੋ ਲਿਖਿਓ ਦਰਬਾਰ ਦਮਦਮੇ ਸਾਹਿਬ ਸੇ ਸਰਬ ਮਹੰਤੋ ਕੀ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲੀ ਹੈ। ਬੁਲਾਵਣੀ ਜੀ, ਔਰ ਹਮ ਹਿੰਦੂ ਨਹੀਂ ਪੁਸਤਕ ਖਾਲਸੇ ਕੇ ਦੀਵਾਨ ਮੇਂ ਪੜਿਆ ਗਿਆ ਔਰ ਸਰਬ ਖਾਲਸੇ ਨੇ ਇਸ ਨੂੰ ਪਸੰਦ ਕੀਤਾ। ਇਸ ਪੁਸਤਕ ਤੋਂ ਉਹਨਾਂ ਨੂੰ ਬਹੁਤ ਲਾਭ ਹੋਵੇਗਾ ਜੋ ਗੁਰਾਂ ਦੇ ਉਪਦੇਸ਼ਾਂ ਤੋਂ ਭੁੱਲ ਕੇ ਆਪਣੇ ਆਪ ਨੂੰ ਹਿੰਦੂ ਸਮਝਦੇ ਹਨ। ਹਿੰਦੂ ਮੁਸਲਮਾਨ ਤੇ ਨਿਆਰਾ ਪੰਥ ਖਾਲਸਾ ਹੈ, ਸਰਬ ਗੁਰਮਤ ਗ੍ਰੰਥੋ ਦੁਆਰਾ ਪ੍ਰਸਿੱਧ ਹੈ। ਬੈਸਾਖ ਦਿਨ 25 ਸਾਲ ਨਾਨਕਸ਼ਾਹੀ 430 ਦਸਤਖਤ ਦੀਵਾਨ ਸਿੰਘ, ਚੇਤ ਸਿੰਘ, ਪ੍ਰੇਮ ਸਿੰਘ, ਸੁੰਦਰ ਸਿੰਘ, ਨਾਰਾਇਣ ਸਿੰਘ, ਜੈ ਸਿੰਘ ਮਹੰਤ, ਉੱਤਮ ਸਿੰਘ, ਚੰਦਾ ਸਿੰਘ। ਨੰਬਰ 4 ਹੁਕਮਨਾਮਾ ਮੁਕਤਸਰ ਜੀ ਦਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਸ਼੍ਰੀ ਸਰਬ ਉਪਮਾਨ ਲਾਇਕ ਭਾਈ ਕਾਨ ਸਿੰਘ ਜੀ, ਯੋਗ ਸ਼੍ਰੀ ਮੁਕਤਸਰ ਸਾਹਿਬ ਗੁਰਦੁਆਰਾ ਬੜਾ ਦਰਬਾਰ ਸਾਹਿਬ ਵੈ ਤੰਬੂ ਸਾਹਿਬ ਤੋਂ ਸਰਬੱਤ ਖਾਲਸਾ ਜੀ ਕੀ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲੀ ਹੈ। ਬੁਲਾਵਣੀ ਜੀ, ਤਖ਼ਤ ਸਾਹਿਬ ਦੀ ਰਾਏ ਹੈ ਕਿ ਗੁਰੂ ਸਾਹਿਬ ਨੇ ਹਿੰਦੂ ਔਰ ਮੁਸਲਮਾਨ ਤੋਂ ਅਲੱਗ ਤੀਸਰਾ ਪੰਥ ਖਾਲਸਾ ਸਜਾਇਆ ਹੈ, ਜਿਸ ਦਾ ਪ੍ਰਮਾਣ ਗੁਰੂ ਸਾਹਿਬ ਦੀ ਬਾਣੀ ਔਰ ਗੁਰਬਿਲਾਸ ਆਦਿ ਪੁਸਤਕਾਂ ਵਿੱਚ ਵਿਸਥਾਰ ਨਾਲ ਹੈ। ਬੈਸਾਖ ਸੰਗਰਾਂਦੋ 27 ਸਾਲ ਨਾਨਕਸ਼ਾਹੀ 430 ਦਸਤਖਤ ਮਹਿਣ ਸਿੰਘ, ਰਣ ਸਿੰਘ, ਹਰਦਿੱਤ ਸਿੰਘ, ਲਹਿਣਾ ਸਿੰਘ, ਦਾਨ ਸਿੰਘ, ਪਰਦੁਮਨ ਸਿੰਘ, ਮਹਤਾਬ ਸਿੰਘ, ਜੋਧ ਸਿੰਘ, ਭਾਈ ਭਗਤ ਸਿੰਘ, ਭਾਈ ਗੁਰਬਖਸ਼ ਸਿੰਘ। ਨੰਬਰ 5 ਚਿੱਠੀ ਚੀਫ ਸਕੱਤਰ ਖਾਲਸਾ ਦੀਵਾਨ ਲਾਹੌਰ ਕੀ। ਇੱਕ ਓਅੰਕਾਰ ਸ਼੍ਰੀ ਯੁੱਤ ਭਾਈ ਕਾਨ ਸਿੰਘ ਜੀ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਦੀ ਪੱਤਰਿਕਾ ਹਮ ਹਿੰਦੂ ਨਹੀਂ ਪੁਸਤਕ ਸਹਿਤ ਪਹੁੰਚੀ ਅਤੇ ਦੀਵਾਨ ਦੀ ਕਮੇਟੀ ਵਿੱਚ ਪੇਸ਼ ਕੀਤੀ ਗਈ ਅਤੇ ਆਪ ਦਾ ਪੁਸਤਕ ਪੜ੍ਹਿਆ ਗਿਆ। ਆਪ ਇਹ ਦਰਿਆਫਤ ਕਰਦੇ ਹੋ ਕਿ ਖਾਲਸਾ ਦੀਵਾਨ ਦੀ ਰਾਏ ਵਿੱਚ ਇਸ ਗ੍ਰੰਥ ਵਿੱਚ ਕੋਈ ਬਾਤ ਖਾਲਸਾ ਧਰਮ ਵਿਰੁੱਧ ਤਾਂ ਨਹੀਂ ਲਿਖੀ ਗਈ, ਜਿਸ ਦੇ ਉੱਤਰ ਵਿੱਚ ਮੈਨੂੰ ਉਕਤ ਕਮੇਟੀ ਵੱਲੋਂ ਇਹ ਹਦਾਇਤ ਹੋਈ ਹੈ ਕਿ ਮੈਂ ਆਪ ਨੂੰ ਇਤਲਾਹ ਦਿਆਂ ਕਿ ਕਮੇਟੀ ਦੀ ਰਾਏ ਵਿੱਚ ਇਸ ਗ੍ਰੰਥ ਵਿੱਚ ਕੋਈ ਲੇਖ ਖਾਲਸਾ ਧਰਮ ਵਿਰੁੱਧ ਨਹੀਂ, ਕਿੰਤੂ ਸਭ ਲੇਖ ਖਾਲਸਾ ਧਰਮ ਅਨੁਕੂਲ ਹਨ। ਕਮੇਟੀ ਨੇ ਇਸ ਗ੍ਰੰਥ ਨੂੰ ਬਹੁਤ ਵਿਚਾਰ ਨਾਲ ਵੇਖਿਆ ਹੈ। ਇਸ ਗ੍ਰੰਥ ਵਿੱਚ ਇਹ ਉੱਤਮਤਾ ਦੇਖੀ ਗਈ ਹੈ ਕਿ ਬਾਤ ਬਾਤ ਪਰ ਸ਼੍ਰੀ ਮੁਖਵਾਕ ਪ੍ਰਮਾਣ ਦਿਖਾਏ ਗਏ ਹਨ। ਖਾਲਸਾ ਪੰਥ ਕੇ ਰਚਨੇ ਕਾ ਜੋ ਮੁੱਖ ਸਿਧਾਂਤ ਗੁਰੂ ਸਾਹਿਬਾਨ ਕਾ ਥਾ ਕਿ ਖਾਲਸਾ ਧਰਮ ਔਰ ਖਾਲਸਾ ਪੰਥ ਸਭ ਧਰਮੋਂ ਔਰ ਪੰਥੋਂ ਸੇ ਭਿੰਨ ਹੈ ਔਰ ਸ੍ਰੇਸ਼ਠ ਹੈ, ਸੋ ਭਲੀ ਪ੍ਰਕਾਰ ਉੱਤਮ ਰੀਤੀ ਸੇ ਆਪਨੇ ਖੋਲ ਕਰ ਲਿਖ ਦਿਆ ਹੈ। ਆਪ ਦਾ ਸ਼ੁਭ ਚਿੰਤਕ ਨਿੱਕਾ ਸਿੰਘ, ਜਾਇੰਟ ਚੀਫ ਸਕੱਤਰ, ਖਾਲਸਾ ਦੀਵਾਨ। ਨੰਬਰ 6 ਗੁਰਪੁਰ ਨਿਵਾਸੀ ਮਹਾਰਾਜਾ ਸਾਹਿਬ ਨਾਭਾ ਨੇ ਸ਼੍ਰੀ ਅੰਮ੍ਰਿਤਸਰ ਜੀ ਦੇ ਖਾਲਸੇ ਦੀ ਇਸ ਰਸਾਲੇ ਪਰ ਸੰਮਤੀ ਮੰਗੀ, ਪਰ
ਜਿਸ ਪਰ ਸਭ ਸ਼੍ਰੋਮਣੀ ਸਿੰਘਾਂ ਨੇ 16 ਵਿਸਾਖ ਸਾਲ 1956 ਬਿਕਰਵੀ ਨੂੰ ਅੱਗੇ ਲਿਖਿਆ ਲੇਖ ਮਹਾਰਾਜਾ ਦੇ ਪੇਸ਼ ਕੀਤਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਾਲ ਪੁਰਖ ਪਰਮੇਸ਼ਵਰ ਦਾ ਤਨੋ ਮਨੋ ਧੰਨਵਾਦ ਕਰਦੇ ਹਾਂ, ਜਿਸਨੇ ਆਪਣੀ ਪਰਮ ਕਿਰਪਾਲਤਾ ਨਾਲ ਸਾਨੂੰ ਮਨੁੱਖ ਜਨਮ ਪਰ ਅਰ ਆਪਣਾ ਨਿੱਜ ਧਰਮ ਖਾਲਸਾ ਧਰਮ ਅਰ ਤੀਰਥ ਰਾਜ ਪਰਮ ਪਵਿੱਤਰ ਨਗਰ ਸ੍ਰੀ ਅੰਮ੍ਰਿਤਸਰ ਜੀ ਵਿੱਚ ਨਿਵਾਸ ਦਿੱਤਾ। ਹੁਣ ਅਸੀਂ ਉਸ ਰਾਜ ਮੇਂ ਜੀਵਨ ਦਿੱਤਾ, ਜਿਸ ਕਰਕੇ ਅਸੀਂ ਸਵਤੰਤਰ ਸਵੈ ਧਰਮ ਦੀ ਰਚਨਾ ਸਵੈ ਧਰਮ ਦੀ ਚਰਚਾ ਕਰ ਸਕਦੇ ਹਾਂ। ਅਰ ਪੰਥ ਮੇਂ ਸਰਬ ਪ੍ਰਕਾਰ ਕਰਕੇ ਪ੍ਰਧਾਨ ਸਭਕੇ ਮਾਨਿਆ ਅਤਿ ਵਿਦਵਾਨ ਧਰਮ ਕਾਰਜਾਂ ਮੇਂ ਜਿਨਕਾ ਧਿਆਨ ਬੜੇ ਕਦਰਦਾਨ ਕ੍ਰਿਤਿਗਯ ਗੁਣਗਯ ਗੁਣ ਗ੍ਰਾਹਕ ਨਿਰਪੱਖ ਅਰ ਨਿਆਇਕਾਰੀ ਨਿਜ ਇਸ਼ਟ ਮੇਂ ਨਿਸ਼ਠਾਵਾਨ ਗੁਰੂ ਭਗਤ ਮੇਂ ਅਨੁਰਕਤ ਆਪ ਜੈਸੇ ਮਹਾਰਾਜ ਦਿੱਤੇ। ਅਸੀਂ ਖੁਸ਼ਾਮਦ ਕਰਦੇ ਨਹੀਂ, ਸੱਚ ਸੱਚ ਕਹਿੰਦੇ ਹਾਂ ਕਿ ਜੋ ਪੰਥ ਹਿਤੇਸ਼ੀ ਵਿਦਵਾਨ ਗੁਰਮੁਖ ਸਿੱਖ ਹਨ ਸੋ ਹਜ਼ੂਰ ਦਾ ਸਿਰ ਪਰ ਹੋਣਾ ਗਨੀਮਨ ਸਮਝਦੇ ਹਨ, ਕਿਉਂਕਿ ਜਦ ਤੋੜੀ ਪੁਰਸ਼ ਦੇ ਸਿਰ ਪਰ ਕੁੱਲ ਕਾ ਰਾਜਾ ਕਾ ਗੁਰੂ ਕਾ ਤੇ ਪਰਮੇਸ਼ਰ ਕਾ ਭੈ ਰਹਿੰਦਾ ਹੈ ਤਦ ਤੋੜੀ ਹੀ ਉਹ ਮਰਿਆਦਾ ਮੇਂ ਚੱਲਦਾ ਹੈ ਜੋ ਸਰਬਵਾ ਸੁਖਦਾਇਕ ਹੁੰਦੀ ਹੈ। ਸ਼੍ਰੀ ਮਹਾਰਾਜਾ ਨੇ ਸ਼੍ਰੀ ਮੁਖ ਤੇ ਆਗਿਆ ਕੀਤੀ ਹੈ, ਹਮ ਹਿੰਦੂ ਨਹੀਂ ਨਾਮੇ ਪੁਸਤਕ ਪਰ ਅਸੀਂ ਰਾਏ ਦੇਈਏ, ਜਿਸਦੇ ਉੱਤਰ ਵਾਸਤੇ ਕਦਾਚਿਤ ਕੁਛ ਸਮਾਂ ਮਿਲ ਜਾਂਦਾ ਤਾਂ ਇੱਕ ਸੁੰਦਰ ਪੁਸਤਕ ਤਿਆਰ ਹੋ ਸਕਦਾ। ਸ਼ੀਘਰਤਾ ਨਾਲ ਉੱਤਰ ਦੇਣੇ ਮੇਂ ਅਵਸ਼ਯ ਕੁਝ ਨਾ ਕੁਝ ਕਠਿਨਾਈ ਪੈਂਦੀ ਹੈ, ਅਰ ਧਰਮ ਚਰਚਾ ਦੇ ਪ੍ਰੇਸ਼ਨਾਂ ਦੇ ਉੱਪਰ ਪੱਖਪਾਤ ਦੇ ਰਹਿਤ ਯਥਾਵਤ ਹੋਣੇ ਉਚਿਤ ਹਨ। ਇਸ ਕਾਰਨ ਅਸੀਂ ਇਹ ਚੰਗਾ ਸਮਝਦੇ ਹਾਂ ਜੋ ਪਰਜਾ ਦਾ ਧਰਮ ਹੈ ਕਿ ਰਾਜੇ ਦੇ ਸਨਮੁਖ ਸੱਚ ਸੱਚ ਕਹਿ ਦੇਵੇ ਅਰ ਸੱਚੀਆਂ ਸੱਚੀਆਂ ਗਵਾਹੀਆਂ ਪੇਸ਼ ਕਰੇ, ਅਰ ਨਿਆਏ ਕਰਨਾ ਰਾਜਾ ਦਾ ਧਰਮ ਹੁੰਦਾ ਹੈ। ਸੋ ਰਾਜਾ ਉਹਨਾਂ ਵਾਦੀ ਪ੍ਰਤੀਵਾਦੀ ਅਰਥਾਤ ਮੁਦਈ ਮੁਦਾਲਾ ਅਰ ਗਵਾਹਾਂ ਦੇ ਕਥਨ ਪਰ ਵਿਚਾਰ ਕਰਕੇ ਫੈਸਲਾ ਕਰ ਦਿੰਦਾ ਹੈ। ਅਸੀਂ ਆਪਣੀ ਬੁੱਧੀ ਅਨੁਸਾਰ ਬਾਣੀਆਂ ਦੇ ਪ੍ਰਮਾਣ ਸ਼੍ਰੀ ਮਹਾਰਾਜ ਦੇ ਦ੍ਰਿਸ਼ਟੀਕੋਣ ਕਰਦੇ ਹਾਂ, ਜਿਨ੍ਹਾਂ ਨਾਲ ਬਿਨਾਂ ਪੱਖਪਾਤ ਦੇ ਸਿੱਧ ਹੁੰਦਾ ਹੈ ਕਿ ਖਾਲਸਾ ਪੰਥ ਹਿੰਦੂ ਧਰਮ ਸੇ ਭਿੰਨ ਤੀਸਰਾ ਹੈ। ਪ੍ਰਮਾਣ ਇਹ ਹਨ, ਨਾ ਹਮ ਹਿੰਦੂ ਨਾ ਮੁਸਲਮਾਨ, ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ, ਨਾਰਦ ਕਹਿਆ ਸੇ ਪੂਜ ਕਰਾਹੀ, ਹਮਰਾ ਝਗੜਾ ਰਹਾ ਨਾ ਕਹੂ, ਪੰਡਿਤ ਮੂਲਾ ਛਾਡੇ ਦਊ, ਪੰਡਿਤ ਮੂਲਾ ਜੋ ਲਿਖ ਦੀਆ, ਛਾੜ ਚੱਲੇ ਹਮ ਕਛੂ ਨਾ ਲੀਆ, ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ, ਹਿੰਦੂ ਪੂਜੇ ਦੇਹੁਰਾ ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜਹ ਦੇਹੁਰਾ ਨਾ ਮਸੀਤ, ਅੱਲਹ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ, ਹਿੰਦੂ ਮੂਰਤ ਨਾਮ ਨਿਵਾਸੀ, ਦੋਹਮੈ ਤਤਨਾ ਹੇਰਾ, ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾ ਹੈ, ਅਰਜ ਉਰਜ ਮੈਂ ਚਮੂਆ, ਚਾਰੋ ਬੇਦੋਹ ਮਾਂ ਹੈ, ਚਾਰ ਵਰਨ ਚਾਰ ਮਜ਼ਹਬਾ, ਜਗ ਵਿੱਚ ਹਿੰਦੂ ਮੁਸਲਮਾਨੇ, ਖੁਦੀ ਬਖੀਲੀ ਤਕਬਰੀ, ਖਿੱਚੋ ਤਾਨ ਘਰੇ ਧਿਆਣੇ, ਗੰਗ ਬਨਾਰਸ ਹਿੰਦੂਆ, ਮੱਕਾ ਕਾਬਾ ਮੁਸਲਮਾਨੇ, ਸੁੰਨਤ ਮੁਸਲਮਾਨ ਦੀ, ਤਿਲਕ ਜੰਜੂ ਹਿੰਦੂ ਲੋਭਾਣੇ, ਰਾਮ ਰਹੀਮ ਕਹਾਏਂਦੇ, ਇੱਕ ਨਾਮ ਦੋਏ ਰਾਹ ਭੁਲਾਣੇ, ਬੇਦ ਕਦੇਵ ਭੁਲਾਏ ਕੈ, ਮੋਹੇ ਲਾਲਚ ਦੁਨੀ ਸਹਿਤਾਣੇ, ਸਤੇ ਰਹਿ ਗਿਆ ਕਹਿ ਮਰਦੇ ਬਾਹਮਣ ਮੌਲਾਣੇ, ਸਿਰੋਂ ਨਾ ਚਿੱਟੇ ਆਵਣ ਜਾਣੇ, ਪੁੱਛਣ ਫੋਲ ਕਿਤਾਬ ਨੋ, ਹਿੰਦੂ ਵੱਡਾ ਕੇ ਮੁਸਲਮਾਨ ਨੋਈ, ਬਾਬਾ ਆਖੇ ਹਾਰਜੀਆ, ਸੁਭ ਅਮਲਾ ਬਾਜੋ ਦੋਨੋ ਰੋਈ, ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲਹਿਣ ਨਾ ਢੋਈ, ਰੋਜੇ ਜੁਮਅਹ ਮੋਮਨ ਨਾਨੇ, ਬਾਕ ਬਾਜ ਗਿਰਦਮੇ ਆਈਅੰਦ ਅਜ ਬਹਿਰੇ ਨਮਾਜ, ਹਮ ਚੁਨਾ ਦਰ ਮਜ਼ਹਬੇ ਈ ਸਾਧ ਸੰਗ, ਕਜ ਮੁਹੰਮਦ ਖੁਦਾਦਾ ਰੰਦ ਰੰਗ, ਗਿਰਦ ਮੇਂ ਆਯੰਦ ਦਰ ਮਾਹੇ ਦੁਬਾਰ, ਬਹਿਰੇ ਜ਼ਿਕਰੇ ਖਾਸ਼ਾਏ ਪਰਵਧਿਕਾਰ, ਮਹਾਦੇਵ ਅਚੁੱਤ ਕਹਾਇਓ, ਬਿਸਨ ਆਪ ਹੀ ਕੋ ਠਹਿਰਾਇਓ, ਬ੍ਰਹਮਾ ਆਪ ਪਾਰ ਬ੍ਰਹਮ ਵਖਾਨਾ, ਪ੍ਰਭ ਕੋ ਪ੍ਰਭੂ ਨ ਕਿਨ ਹੂੰ ਜਾਨਾ, ਤਵਜੇ ਜੇ ਰਿਖ ਰਾਜ ਬਨਾਏ, ਤਿਨ ਆਪਨ ਪੁਨ ਸਿਮਰਤ ਚਲਾਏ, ਜਿਨ ਮਨ ਹਰ ਚਰਨਨ ਠਹਿਰਾਇਓ, ਸੋ ਸਿਮਰਤ ਕੇ ਰਾਹ ਨ ਆਇਓ,
ब्रह्मा चार ही भेद बनाए, सर्व लोक तह तर सर्व लोक तह कर्म चलाए, जिनकी लिवहर चरणन लागी, ते बेदन ते भय त्यागी, महादीन तब प्रभ उपराजा, अर्व देश को कीनो राजा, तिन पी एक पंथ उपराजा, लिंग बिना कीने सब राजा, सब ते अपना नाम जपायो, सत नाम काहू ना दृढ़ायो, मैं अपना सुत तोहे निवाजा, पंथ प्रचुर कर बे कहो साजा, जाहे तहा तै धर्म चलाए, कबुत करन ते लोग हटाए, कहयो प्रभु सो पाखे हो, किसु न कान राखे हो, पखाण पूज हो नहीं न भेख पीज हो कही, चटान शीस धारे हो न मुंदर का सुधारे हो, न कान काहू की तरो कहयो प्रभु सो मैं करो, हम एह काल जगत मो आए, धर्म हेत गुरुदेव पठाए, जे जे पए पहल अवतारा, आप आप तिन जाप उचारा, एर दू मोह बाद मोह पचे, इनते नाथ निराले बचे, एक तस्बी एक माला तरही, एक कुरान पुरान उचरही, वाहिगुरु जी का प्यो खालसा सो निका अत, वाहिगुरु जी की मिल फते सो बुलाई है, पीर पातशाह करा माती जे अपर पंथ, हिंदू के तुर्क हु की कान को मिटाई है, तीसरा मजहब जग देख के अजब महा, बैरी के गजब परयो चीने ठकराई है, धर्म सथाप बे को पापन के खाप बे को, गुरु जप जाप बे को नई रीत यो चलाई है, मैं नाग्नि सह प्रथम नाहूं, किसन बिसन कब हूं न त्याहूं, कान सुने पहचान न तीन सो, लिव लागी मोरी पग इनसो, महाकाल रखवार हमारो, महालोह मैं किंग कर थारो, लोग वेद ज्ञान उपदेश है पति व्रता को, मन बच कर्म स्वामी सेवा अधिकार है, नाम स्नान दान संजम ना जाप ताप, तीर्थ व्रत पूजा नेम नतकार, होम जग भोग नहीं वेद नहीं देखी देव, राग नाद बाद ना संवाद आंद्रार है, तैसे गुर सिखन मैं टेक ही प्रदान, आन ज्ञान ध्यान सिमरन बिबचार है, पाए गए जब ते तुमरे तब ते कहूँ आंख तरे नहीं आने, राम रहीम पुराण कुरान अनेक कह मत एक न मान्यो, सिमरत शास्त्र भेद सब बहु भेद कह हम एक न जान्यो, श्री स्पान कृपा तुमरी कर मैं ना कहो सब तोहे बखाने, अन्य मत ते गुरमत दा निर्णा, मंत्र हिंदुआं दा गायत्री, मुसलमानां दा कलमा, सिखां दा जप, साहिब दी पहली पौड़ी, मंगलाचरण, हिंदुआं दा ओअंग, श्री गणेशियर नमह आदि, मुसलमानां दा बिस्मिल्ला आदि, सिखां दा इक ओअंकार सतगुरु प्रसाद, मुलाकात वेले हिंदू राम राम नमस्ते आदि, मुसलमान सलाम और सिख वाहिगुरु जी की फतेह कहंदे हन, धर्म दे पुस्तक हिंदुआं दे वेद, मुसलमानां दा कुरान, सिखां दा गुरु ग्रंथ साहिब, तीर्थ हिंदुआं दे गंगा गया प्रयाग आदि, मुसलमानां दे मक्का मदीना, सिखां दे श्री अमृतसर अबिचल नगर आदि और सब तो मुख वाहिगुरु दा नाम, मंदिर हिंदुआं दे ठाकुर द्वारे शिवालय आदि, मुसलमानां दी मस्जिद, सिखां दे गुरुद्वारे धर्मशाला, पूजन दी दिशा हिंदुआं दे पूर्व मुसलमानां दे पश्चिम, सिखां वास्ते चारों दिशा एक सार, स्नान दा वेला हिंदुआं दा सूर्य चढ़न वेले, मुसलमानां दा वजूर निमाज तो पहला, सिखां दा स्नान अमृत वेले, संध्या हिंदुआं दी गायत्री पढ़ के अते तर्पण करके, मुसलमानां दी निमाज पढ़ के, सिखां दी जप जाप रहरास और सोहिला पढ़ के, संस्कार हिंदुआं दे जनेऊ मुंडन आदि, मुसलमानां दे सुन्नत, सिखां दे अमृत छकना, चिन्ह हिंदुआं दा सिखा तिलक माला जनेऊ धोती, मुसलमानां दा सरई मुच्छा तंबा आदि, सिखां दा केस किरपान कच आदि, पूज्य हिंदुआं दे ब्राह्मण सन्यासी, मुसलमानां दे सैयद मौलवी, सिखां दे गुरु खालसा, वड्डे दिन हिंदुआं दे जन्म अष्टमी रामनौमी आदि, मुसलमानां दे ईद बकरीद आदि, सिखां दे गुरपुरब,
ਭੇਟ ਪ੍ਰਸ਼ਾਦ, ਹਿੰਦੂਆਂ ਦੇ ਚੂਰਮਾ, ਲੱਡੂ, ਫਲ ਆਦਿ, ਮੁਸਲਮਾਨਾਂ ਦੇ ਦੁੰਬੇ, ਬੱਕਰੇ ਆਦਿਕ ਦੀ ਕੁਰਬਾਨੀ, ਸਿੱਖਾਂ ਦੇ ਕੜਾਹ ਪ੍ਰਸ਼ਾਦ, ਲੇਖਕ ਸਤਿਗੁਰਾਂ ਦਾ ਦਾਸ, ਸ੍ਰੀ ਅੰਮ੍ਰਿਤਸਰ ਜੀ ਕਾ ਖਾਲਸਾ, ਦਸਤਕਰ ਸਭ ਮੁਖੀਏ ਸਿੰਘਾਂ ਦੇ, ਪੰਥ ਭੂਸ਼ਣ, ਪ੍ਰਤੀਸ਼ਠਿਤ ਗੁਣੀ ਗਿਆਨੀ ਸੰਤ ਮਹੰਤ ਆਦਿਕ ਅਤੇ ਹੋਰ ਅਨੇਕਾਂ ਚਿੱਠੀਆਂ ਇਸ ਪੁਸਤਕ ਦੀ ਤਾਈਦ ਵਿੱਚੋਂ ਮੇਰੇ ਪਾਸ ਆਈਆਂ ਹਨ। ਉਹਨਾਂ ਦਾ ਇਸ਼ਗਾ ਲਿਖਣਾ ਪੁਸਤਕ ਦਾ ਵਿਸਥਾਰ ਕਰਨਾ ਹੈ ਔਰ ਨਾ ਕੁਛ ਲੋੜ ਜਾਪਦੀ ਹੈ, ਕਿਉਂਕਿ ਇਹ ਪੁਸਤਕ ਉਹਨਾਂ ਨਿਯਮਾਂ ਨੂੰ ਲੈ ਕੇ ਲਿਖਿਆ ਗਿਆ ਹੈ ਜੋ ਧਰਮ ਦੀ ਨਿਯੋ ਹਨ ਔਰ ਜਿਨ੍ਹਾਂ ਦੇ ਮੰਨਣੋਂ ਕਿਸੇ ਸਿੱਖ ਨੂੰ ਵੀ ਇਨਕਾਰ ਨਹੀਂ ਹੋ ਸਕਦਾ। ਔਰ ਇਸ ਬਾਤ ਨੂੰ ਕਲਗੀਧਰ ਦੇ ਸਪੁੱਤਰ ਨਿਰਸੰਦੇਹ ਜਾਣਦੇ ਹਨ ਕਿ ਅਸੀਂ ਹਿੰਦੂ ਨਹੀਂ। ਇੱਕ ਵਿਸਾਖ ਸਾਲ ਨਾਨਕਸ਼ਾਹੀ 452, ਪੰਥ ਦਾ ਸੇਵਕ ਕਾਹਨ ਸਿੰਘ। ਇੱਕ ਓਅੰਕਾਰ ਸਤਿਗੁਰ ਪ੍ਰਸਾਦ ਦੋਹਰਾ, ਸ੍ਰੀ ਗੁਰੂ ਗੋਬਿੰਦ ਸਿੰਘ ਕੇ ਚਰਨ ਕਮਲ ਸਿਰ ਨਾਏ, ਗੁਰਸਿੱਖਨ ਕੇ ਹੇਤ ਯਹਿ ਪੁਸਤਕ ਲਿਖੋ ਬਨਾਏ, ਕਬਿਤ ਮਾਨੈ ਨਾਹੇ ਵੇਦ ਭੇਦ, ਸਿਮਰਤ ਪੁਰਾਨਨ ਕੇ ਪੂਜਤ ਨਾ ਭੈਰੋ ਭੂਤ, ਗਿਰਜਾ ਗਿਣਿੰਦੂ ਹੈ ਤਿਥ ਵਾਰ ਸਕੁਨ ਮੋਹਰੁਤ, ਨਾ ਜਾਣੈ ਕਛ ਰਾਹੋ ਕੇਤ ਸ਼ਨੀ ਸ਼ੁਕਰ ਚੰਦਰਮਾ ਦਿਨ ਹਿੰਦੂ ਹੈ, ਜਾਤ ਪਾਤ ਮੰਤਰ ਜੰਤਰ ਤੰਤਰ ਵਰਤ ਸ਼ਰਾਧ ਹੋਮ, ਸੰਗਿਆ ਸੂਤ ਕਾਦ ਕੋ ਵਿਸ਼ਵਾਸੀ ਨਹਿ ਬਿੰਦੂ ਹੈ, ਦਸ਼ਮੇਸ਼ ਕੋ ਸਪੂਤ ਖਾਲਸਾ ਹੈ, ਭਿੰਨ ਪੰਥ ਮਹਾਂ ਹੈ ਅਗਿਆਨੀ, ਜੋ ਯਾਕੋ ਕਹੈ ਹਿੰਦੂ ਹੈ, ਕਬਿਤ ਨਾਨਕ ਹੈ ਏਕ ਕੋ ਅਨਾਦੀ, ਔ ਅਨੰਤ ਨਿਤਯ ਤਿਸ ਹੀ ਤੇ ਜਾਣਤ ਹੈ, ਸਰਬ ਪਸਾਰੋ ਹੈ, ਕ੍ਰਿਤ ਕੀ ਉਪਾਸਨਾ ਨਾ ਕਰੈ ਕਰਤਾਰ ਤਿਆਗ, ਏਕ ਗੁਰੂ ਗ੍ਰੰਥ ਕੀਓ ਆਪਣੋ ਆਧਾਰੋ ਹੈ, ਜਾਤ ਪਾਤ ਭੇਦ ਭਰਮ ਮੰਨਤੈ ਮਿਟਾਏ ਕਰ, ਸਭਸੇ ਸਹੋਦਰ ਸੋ ਕਰਤ ਪਿਆਰੋ ਹੈ, ਹਿਤਕਾਰੀ ਜਗ ਕੋ ਪੈਰ ਜਲ ਮਾਹੇ ਪੰਕਜ ਜਿਉ, ਗੁਰਦੇਵ ਨਾਨਕ ਕੋ ਖਾਲਸਾ ਨਿਆਰੋ ਹੈ। ਹਿੰਦੂ ਅਤੇ ਸਿੱਖ ਦੇ ਪ੍ਰਸ਼ਨ ਉੱਤਰ। ਹਿੰਦੂ, ਬਹੁਤ ਸਿੱਖਾਂ ਦਾ ਸੁਣਿਆ ਜਾਂਦਾ ਹੈ ਕਿ ਸਿੱਖ ਹਿੰਦੂ ਨਹੀਂ, ਪਰ ਮੇਰੀ ਸਮਝ ਵਿੱਚ ਇਹ ਸਿੱਖਾਂ ਦਾ ਅਗਿਆਨ ਹੈ, ਕਿਉਂਕਿ ਸਿੱਖ ਹਿੰਦੂਆਂ ਵਿੱਚੋਂ ਨਿਕਲੇ ਹਨ, ਹਿੰਦੂਆਂ ਨਾਲ ਖਾਣ ਪਾਨ ਹੈ, ਹਿੰਦੂਆਂ ਨਾਲ ਸਾਖ ਨਾਤੇ ਹਨ ਔਰ ਹਿੰਦੁਸਤਾਨ ਦੇ ਵਸਨੀਕ ਹਨ, ਫਿਰ ਸਿੱਖ ਅਹਿੰਦੂ ਕਿਸ ਤਰ੍ਹਾਂ ਹੋ ਸਕਦੇ ਹਨ? ਜੇ ਆਪ ਹਿੰਦੂ ਪਦ ਦੇ ਫਾਰਸੀ ਅਰਥ ਸਮਝ ਕੇ ਹਿੰਦੂ ਕਹਾਉਣੋਂ ਗਿਲਾਨੀ ਕਰਦੇ ਹੋ ਤਾਂ ਵੀ ਆਪ ਦੀ ਭੁੱਲ ਹੈ, ਕਿਉਂਕਿ ਹਿੰਦੂ ਪਦ ਸੰਸਕ੍ਰਿਤ ਹੈ ਔਰ ਇਸਦੇ ਅਰਥ ਦੁਸ਼ਟਾਂ ਨੂੰ ਜਿੱਤਣ ਵਾਲਾ ਔਰ ਬਹਾਦਰ ਹਨ, ਔਰ ਹਿੰਦੂ ਪਦ ਇੰਦ ਅਤੇ ਸਿੰਧ ਤੋਂ ਬਣਿਆ ਪ੍ਰਤੀਤ ਹੁੰਦਾ ਹੈ। ਸਿੱਖ, ਇਹ ਗੱਲ ਕਿ ਅਸੀਂ ਹਿੰਦੂ ਨਹੀਂ, ਸਿੱਖ ਆਪ ਦੀ ਹੀ ਕਿਰਪਾ ਕਰਕੇ ਆਖਦੇ ਹਨ, ਅਰ ਵਾਸਤਵ ਵਿਚਾਰ ਕਰੀਏ ਤਾਂ ਮਨ ਉਕਤ ਨਹੀਂ ਆਖਦੇ, ਸਗੋਂ ਸਤਿਗੁਰਾਂ ਦੀ ਆਗਿਆ ਅਨੁਸਾਰ ਕਹਿੰਦੇ ਔਰ ਮੰਨਦੇ ਹਨ, ਯਥਾ ਨਾ ਹਮ ਹਿੰਦੂ ਨਾ ਮੁਸਲਮਾਨ, ਹੋਰ ਫੱਕੜ ਹਿੰਦੂ ਮੁਸਲਮਾਨੇ, ਮੁਸਲਮਾਨਾਂ ਹਿੰਦੂਆਂ ਦੋਏ ਰਾਹ ਚਲਾਏ, ਰਾਮ ਰਹੀਮ ਧਿਆਇਂਦੇ ਹਉਮੈ ਗਰਬਾਏ, ਮੱਕਾ ਗੰਗ ਬਨਾਰਸੀ ਪੂਜ ਜਾਰਥ ਆਏ, ਰੋਜੇ ਵਰਤ ਨਮਾਜ਼ ਕਰ ਦੰਡੌਤ ਕਰਾਏ, ਗੁਰਸਿੱਖ ਰੋਮ ਨ ਪੂਜਨੀ ਜੋ ਆਪ ਗਵਾਏ, ਬਹੁ ਸੁੰਨੀ ਸ਼ੀਆ ਰਾਫ ਜੀ ਮਜ਼ਹਬ ਮਨ ਭਾਣੇ, ਈਸਾਈ ਮੁਸਾਈਆ ਹਉਮੈ ਹੈਰਾਣੇ, ਹੋਏ ਫਿਰੰਗੀ ਅਰਮਨੀ ਰੂਮੀ ਗਰਬਾਣੇ, ਗੁਰਸਿੱਖ ਰੋਮ ਨ ਪੂਜਨੀ ਗੁਰ ਹੱਟ ਵਿਕਾਣੇ, ਵੇਦ ਕਤੇ ਵਖਾਣ ਦੇ ਸੂਫੀ ਹਿੰਦੂ ਮੁਸਲਮਾਨ, ਕਲਮਾ ਸੁਨਤ ਸਿਦਕ ਧਰ ਪਾਏ ਜਨੇਊ ਤਿਲਕ ਸੁਖਾਣਾ, ਮੱਕਾ ਮੁਸਲਮਾਨ ਦਾ ਗੰਗ ਬਨਾਰਸ ਦਾ ਹਿੰਦੁਆਣਾ, ਰੋਜੇ ਰੱਖ ਨਿਮਾਜ ਕਰ ਪੂਜਾ ਵਰਤ ਅੰਦਰ ਹੈ ਰਾਣਾ, ਚਾਰ ਚਾਰ ਮਜ਼ਹਬ ਵਰਨ ਛੇ ਘਰ ਗੁਰ ਉਪਦੇਸ਼ ਵਖਾਣਾ, ਖਿੱਚੋ ਤਾਣ ਕਰੇਨ ਧਿਆਣਾ ਅਮਲੀ ਖਾਸੇ ਮਜਲਸੀ ਪਿਰਮ ਪਿਆਲਾ ਅਲਖ ਲਖਾਇਆ, ਮਾਲਾ ਤਜਬੀ ਤੋੜ ਕੈ ਜਿਉਂਸੋ ਤਿਵੈ ਅਠੋਤਰ ਲਾਇਆ, ਮੇਰ ਇਮਾਮ ਰਲਾਇ ਕੈ ਰਾਮ ਰਹੀਮ ਨਾ ਉਗਣਾਇਆ, ਦੋਏ ਮਿਲ ਇੱਕ ਵਜੂਦ ਹੋਏ ਚੌਪੜ ਸਾਰੀ ਜੋੜ ਚੁੜਾਇਆ ਜੋੜ ਜੁੜਾਇਆ, ਗੁਰ ਗੋਬਿੰਦ ਖੁਦਾਏ ਪੀਰ ਗੁਰਸਿੱਖ ਪੀਰ ਮੁਰੀਦ ਲਖਾਇਆ, ਸੱਚ ਸ਼ਬਦ ਪ੍ਰਗਾਸ ਕਰ ਸ਼ਬਦ ਸੁਰਤ ਸੱਚ ਸੱਚ ਮਿਲਾਇਆ, ਸੱਚਾ ਪਾਤਸ਼ਾਹੋ ਸੱਚ ਪਾਇਆ।
ਭਾਈ ਮਨੀ ਸਿੰਘ ਗਿਆਨ ਰਤਨਾਵਲੀ ਵਿੱਚ ਲਿਖਦੇ ਹਨ, ਬਾਬੇ ਨੂੰ ਹਾਜੀਆਂ ਨੇ ਪੁੱਛਿਆ, ਹੇ ਫਕੀਰ ਤੂੰ ਹਿੰਦੂ ਹੈ ਕਿ ਮੁਸਲਮਾਨ? ਤਾਂ ਬਾਬਾ ਬੋਲਿਆ, ਮੈਂ ਹਿੰਦੂ ਮੁਸਲਮਾਨ ਦੋਹਾਂ ਦਾ ਗਵਾਹ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਖਾਲਸੇ ਦਾ ਲੱਛਣ ਕਥਨ ਕਰਦੇ ਹਨ, ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਕ ਸਜੈ, ਪ੍ਰਤ ਗੋਰ ਮੜੀ ਮਟ ਭੂਲ ਨਾ ਮਾਨੈ, ਤੀਰਥ ਦਾਨ ਦਿਆ ਤਪ ਸੰਜਮ, ਏਕ ਬਿਨਾ ਤਹ ਏਕ ਪਛਾਨੈ, ਪੂਰਨ ਜੋਤ ਜਗੈ ਘਟ ਮੈ, ਤਬ ਖਾਲਸਾ ਤਾਹੇ ਨ ਖਾਲਸ ਜਾਨੈ। ਖਾਲਸਾ ਹਿੰਦੂ ਮੁਸਲਮਾਨ ਤੇ ਨਿਆਰਾ ਰਹੇ, ਖਾਲਸਾ ਹਿੰਦੂ ਮੁਸਲਮਾਨ ਕੀ ਕਾਣ ਕੋ ਮੇਟੇ, ਦੋ ਤੇ ਤੀਨ ਪੰਥ ਕਰ ਲੈ ਹੈ, ਲੈ ਆਈ ਅਸ ਗੁਰਦੇਵ ਕੀ, ਸ੍ਰੀ ਖਾਲਸਾ ਮਹਾਰਾਜ, ਪ੍ਰਗਟ ਕਰਿਓ ਜਗ ਖਾਲਸਾ, ਹਿੰਦੂ ਤੁਰਕ ਸਿਰ ਤਾਜ, ਝੂਠ ਪੰਥ ਸਭ ਤਿਆਗ ਕੈ, ਏਕ ਪੰਥ ਦ੍ਰਿੜਖੀਨ, ਪਰਮ ਜੋਤ ਸ੍ਰੀ ਸਤਿਗੁਰੂ ਜਿਓ, ਸ੍ਰੀ ਮੁਖ ਕਹਿ ਦੀਨ, ਪੁੰਨ ਹਿੰਦੂ ਤੁਰਕਨ ਤੇ ਨਿਆਰਾ, ਰਚੋ ਪੰਥ ਯਹ ਬਲੀ ਅਪਾਰਾ, ਪੂਰਬ ਹਿੰਦੂ ਤੁਰਕ ਹੈ ਦੋਏ, ਅਬ ਤੇ ਤੀਨ ਜਾਨੀਏ ਹੋਏ। ਇਸੇ ਪ੍ਰਸੰਗ ਦੀ ਪੁਸ਼ਟੀ ਵਾਸਤੇ ਦੇਖੋ ਪੰਥ ਪ੍ਰਕਾਸ਼ ਵਿੱਚੋਂ ਇਤਿਹਾਸਿਕ ਪ੍ਰਸੰਗ, ਹਿੰਦੂ ਤੁਰਕਨ ਤੇ ਹੈ ਨਿਆਰਾ, ਫਿਰਕਾ ਇਨਕਾ ਅਪਰ ਅਪਾਰਾ, ਬਿਆਹ ਨਕਾਰਨਾ ਇਹ ਕਰੇ ਹੈ, ਭੁਗਤ ਆਨੰਦ ਆਨੰਦ ਪੜੇ ਹੈ, ਸਿੰਘ ਸਿੰਘਣੀ ਜੋ ਮਰ ਜੈ ਹੈ, ਬਾਟਤ ਹਲੂਆ ਤੁਰਤ ਬਣੈ ਹੈ, ਕਿਰਿਆ ਕਰਮ ਕਰਾਵਤ ਨਾਹੀ, ਹੱਡੀ ਪਾਏ ਨ ਗੰਗਾ ਮਾਹੀ, ਕਰਤ ਦੁਸ਼ਹਿਰਾ ਗ੍ਰੰਥ ਪੜਾਵਤ, ਅਸਨ ਬਸਨ ਗਰੀਬ ਥਨ ਕੋ ਦਿਆਵਤ, ਕੰਠੀ ਜੰਜੂ ਤਿਲਕ ਨਾ ਧਰ ਹੈ, ਬੁੱਤ ਪ੍ਰਸਤੀ ਕਦੇ ਨ ਕਰ ਹੈ, ਏਕ ਰੱਬ ਕੀ ਕਰਤ ਬੰਦਗੀ, ਰਕਤ ਨਾ ਔਰਤ ਕੀ ਮੁਰ ਛੰਦਗੀ, ਵੇਦ ਪੁਰਾਨ ਤੇਵ ਕੁਰਾਨ, ਪੜਤ ਸੁਨਤ ਨਹਿ ਮਾਨਤ ਕਾਨ, ਗੁਰੂ ਨਾਨਕ ਜੋ ਕਬੀ ਗੁਰੂ ਨਾਨਕ ਜੋ ਕਥੀ ਕਲਾਮ, ਤਾਂ ਪਰ ਰਖਤ ਇਨਾਮ ਤੁਮ ਤਮਾਮ, ਇੱਕ ਹੀ ਬਰਤਨ ਮੈਂ ਸਭ ਕਾਹੂੰ, ਆਪਿਆ ਯਾਤ ਪਿਲਾਵਤ ਤਾਹੂੰ, ਖਾਣਾ ਵੀ ਕੱਟੇ ਸਭ ਖਹਿ ਹੈ, ਸਕੇ ਵੀਰ ਆਪਸ ਮੈਂ ਵਹਿ ਹੈ, ਜਾਤ ਗੋਤ ਕੁਲ ਕਿਰਿਆ ਨਾਮ, ਕਰਮ ਧਰਮ ਪਿਤ ਮਾਤਾ ਕਾਮ, ਪਿਛਲੇ ਸੋ ਤਜ ਦੇਤ ਤਮਾਮ, ਬਲਕੇ ਜੋ ਦੀਨ ਹਮਾਰੇ ਆਵੈ, ਮੌਕਾ ਪਾ ਫਿਰ ਇਨ ਮੈਂ ਜਾਵੈ, ਇਸ ਕੋ ਭੀ ਇਹ ਸੁਧਾ ਛਕਾਏ, ਲੇਤ ਮਜ਼ਬ ਮੇ ਤੁਰਤ ਮਿਲਾਏ, ਤਤ ਖਾਲਸਾ ਗੁਰਤਾ ਗੁਰ ਕਾ ਜਾਹਰ, ਕਹਿਤ ਚੁਰਾਸੀ ਤੇ ਹੈ ਬਾਹਰ, ਹਿੰਦੂ ਅੰਨੇ ਤੁਰਕੂ ਕਾਣੇ, ਸਿੰਘ ਗੁਰੂ ਕੇ ਸਭ ਤੋਂ ਸਿਆਣੇ, ਮੁਸਲਮਾਨ ਹਿੰਦੂ ਤੇ ਨਿਆਰੀ, ਰੀਤ ਇਨੋ ਮੈਂ ਹੈ ਬਲਸਾਰੀ, ਪ੍ਰੇਮ ਪੀੜ ਗ੍ਰਹਿ ਪੀੜ ਨਾ ਮਾਨਤ, ਮੜੀ ਮਸਾਣੀ ਕੋ ਨਾ ਪਛਾਣਤ, ਗੰਗਾ ਦਿਕ ਤੀਰਥ ਨਹਿ ਜਾਵੈ, ਸੂਤਕ ਪਾਤਕ ਨਾਹੇ ਮਨਾਵੈ, ਜੰਜੂ ਤਿਲਕ ਨਾ ਛਾਪਾ ਧਾਰੈ, ਸ਼ਰਾ ਹਿੰਦੂਆਂ ਕੀ ਨਹਿ ਪਾਰੈ, ਬੋਧੀ ਧੋਤੀ ਤੁਲਸੀ ਮਾਲੈ, ਹੋਮ ਸਰਾਧਨਾ ਖਿਆ ਸੰਭਾਲੈ, ਮਾਨਤ ਹੈ ਨਿਜ ਮਜ਼ਬ ਚੰਗੇਰਾ, ਹਿੰਦੂ ਕਹੇ ਤੇ ਖਿਜਤ ਵਧੇਰਾ, ਰੀਤ ਹਿੰਦੂਆਂ ਵਾਰੀ ਜੇਤੀ, ਤਜ ਰਾਖੀ ਇਨ ਸਭ ਬਿਦ ਤੇਤੀ, ਬਨੇ ਰਹਿਤ ਸਭ ਸਕੇ ਬਰਾਦਰ, ਹੈ ਇਨ ਮੈਂ ਇਤਫਾਕ ਮਹਾਨ, ਸਿੱਖ ਸਿੱਖ ਪੈ ਵਾਰਤ ਪ੍ਰਾਣ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੱਖਣ ਨੂੰ ਜਾਂਦੇ ਹੋਏ ਜਦ ਪੁਸ਼ਕਰ ਪਰ ਪਹੁੰਚੇ ਤਾਂ ਉੱਥੋਂ ਦੇ ਲੋਕਾਂ ਨਾਲ ਜੋ ਪ੍ਰਸ਼ਨ ਉੱਤਰ ਹੋਇਆ ਉਹ ਸੂਰਜ ਪ੍ਰਕਾਸ਼ ਵਿੱਚ ਇਸ ਤਰ੍ਹਾਂ ਹੈ, ਬਿਪਰ ਬਨਕ ਤੇ ਆਦਿਕ ਜਾਲ, ਚੱਲ ਆਏ ਚੇਤਨ ਦਿਜ ਨਾਲ, ਕਰ ਕਰ ਨਮੋ ਪ੍ਰਵਾਰਿਤ ਬੈਸੇ, ਕੌਣ ਜਾਤ ਬੁੱਝਤ ਭੇ ਐਸੇ, ਸੰਗ ਆਪ ਕੇ ਕੇਸਨ ਧਾਰੀ, ਕਿਆ ਇਨਕੀ ਦੇਹ ਜਾਤ ਉਚਾਰੀ, ਬੁਝਤ ਹੈ ਲਕ ਬੇਸ ਨਵੀਨਾ, ਹਿੰਦੂ ਤੁਰਕ ਇਮ ਕਿਨਹੂ ਨ ਕੀਨਾ, ਸੁਨਕਰ ਗੁਰਫੁਰਮਾਵਨ ਕੀਆ, ਭੇਉ ਖਾਲਸਾ ਜਗ ਮਹਿਤੀਆ, ਹਿੰਦੂ ਤੁਰਕ ਦਹਨ ਤੇ ਨਿਆਰੋ, ਸ੍ਰੀ ਅਕਾਲ ਕੇ ਦਾਸ ਵਿਚਾਰੋ। ਬਾਦਸ਼ਾਹ ਬਹਾਦਰ ਸ਼ਾਹ ਨਾਲ ਜਦ ਕਲਗੀਧਰ ਸਵਾਮੀ ਦੀ ਮੁਲਾਕਾਤ ਹੋਈ ਤਾਂ ਇਸ ਤਰ੍ਹਾਂ ਬਚਨ ਬਿਲਾਸ ਹੋਏ, ਰਾਹ ਦੋਏ ਕੋ ਤੁਮ ਕੋ ਪਾਇਓ, ਕਿਸ ਮਗ ਕੋ ਇਤਕਾਦ ਰੱਖਣ ਤੇ, ਹਿੰਦੂ ਕੇ ਤੁਰਕ ਯਥਾ ਬਰਤਨ ਤੇ, ਸੁਨ ਸਾਹਿਬ ਸ੍ਰੀ ਮੁਖ ਫੁਰਮਾਏ, ਹਿੰਦੂ ਤੁਰਕ ਚਲਤ ਜਿਸ ਭਾਏ, ਖੈਰ ਖਾ ਹਮ ਦੋਨੋ ਹੁਕੇਰ, ਦੇ ਉਪਦੇਸ਼ ਯਥਾ ਹਿਤ ਹੇਰ, ਰੋਜਾ ਬਾਂਗ ਨਮਾਜ ਸੁਜਾਨ, ਮੁਸਲਮਾਨ ਇਨ ਕਰੈ ਪ੍ਰਮਾਨ, ਪ੍ਰੈ ਸੰਧਿਆ ਕਰਨੀ ਧਰ ਪ੍ਰੀਤ, ਦੇਵਲ ਪਾਹਨ ਪੂਜਨ ਰੀਤ, ਇਧਿਆਰਥਿਕ ਹਿੰਦੂਨ ਪਰਵਾਨ, ਹਮ ਦੋਨੋ ਕੋ ਜਾਨ ਸਮਾਨ, ਤਿਆਗਨ ਕਰੇ ਭਾਵ ਲਖ ਬੀਜਾ,
त्यागन करे भाव लख बीजा, उत्पन्न करे ओ खालसा तीजा, बाद पख को सकल विनाशा, धरी अकाल पुरख की आसा। केवल खंडा अमृतधारी सिंह ही हिंदू आदिगत अलग नहीं होए, बल्कि सहजधारी सिखां दे प्रसंग दसदे हन कि ओ आरतो ही अन्यमत रीतियां दे त्यागी हो के गुरमत नाल प्रेम करदे रहे हन। इस विषय विच देखो भाई गुरदास जी की 11वीं वार दा टीका, भगत रत्नावली भाई मनी सिंह जी कृत। भाई ढेसी ते भाई जोत जात दे संगर ब्राह्मण गुरु अर्जन देव जी की शरण आए ते उन्हां अरदास कीती, जी सच्चे पातशाह असानू पंडित लोग पंगत विच बैण नहीं दिंदे, जो तुसी ब्राह्मण जगत गुरु होए के खत्री दे सिख होए हो, वेदां दी ब्रह्म बाणी त्याग के भाखा बाणी गुरु दे शब्द गाउंदे हो, जन्म अष्टमी शिवरात्रि ते एकादशी त्याग के सिखां दा उचिष्ट अन्न भोजन करदे हो, ते गायत्री तर्पण संध्या पिंड पत्तर जन्म मरण दी क्रिया त्याग के अरदास ते कड़ाह मृतक ते खांदे हो, असी तेरी शरण आए हाँ, असाडा तुसा उद्धार कीता है। जो ब्राह्मण दा अभिमान असां दा दूर होया है ते महाराज दा नाम सानू प्राप्त होया है। इसे प्रसंग दी पुष्टि विच भगत रत्नावली दा होर प्रसंग, सिखां अरदास कीती जी सच्चे पातशाह कश्मीर विच जो पंडित हुंदे हैं सो गुरु दी बाणी सिखां नू पढ़न नहीं दिंदे, कहिंदे हैं जो संस्कृत देव बाणी है ते भाखा मनुख बाणी है, जे तुसां नित नमित कर्म छड्ड दित्ते हैं असीं तुहाडे नाल वर्तन नहीं करदे, ता माधो सोडी नू आग्या होई जो तेरे बचना विच मैं बल पाया है कश्मीर विच गुरसिखी दी रीत चला। अमृत छकाउण वेले जो उपदेश दिता जांदा है उसनू विचार के भी आप देख सकदे हो कि खालसा हिंदू आदिक धर्मां तों भिन्न है। सो खालसा जी बाकी दी जिहड़ी विचार किताब दे विच कीती गई है वह आपां अगली वीडियो दे विच करांगे। वाहिगुरु जी का खालसा, वाहिगुरु जी की फतेह।